ਪੁਰਾਣੇ ਬੁੜਿਆਂ ਦੀ ਕਹਾਵਤ ਹੈ ਇੱਕ, ਜ਼ਿਮੀਂਦਾਰਾਂ ਨੂੰ ਜਾਂ ਤਾਂ ਗੋਹਾ ਮਾਰ ਜਾਂਦਾ ਤੇ ਜਾਂ ਲੋਹਾ ਮਾਰ ਜਾਂਦਾ। ਨਾ ਤਾਂ ਸਾਥੋਂ ਸਾਰੀ ਉਮਰ ਲੋਹਾ ਪੂਰਾ ਹੋਣਾ ਜ਼ਿਮੀਂਦਾਰ ਤੋਂ, ਨਵੇਂ ਤੋਂ ਨਵੇਂ ਸੰਦ ਆ ਜਾਂਦੇ ਆ, ਤੇ ਬੁੜੀਆਂ ਸਾਰੀ ਉਮਰ ਗੋਹਾ ਸਿੱਟਦੀਆਂ, ਟਪਾ ਦੇਣੀਆਂ ਜ਼ਿਮੀਂਦਾਰਾਂ ਨੂੰ। ਜੇ ਤੜਕੇ ਕਹਿੰਦੇ ਵੀ ਚਾਹ ਦਾ ਘੁੱਟ ਕਰਦੇ, ਖੜ ਜਾ ਗੋਹਾ ਸਿੱਟਦੀਆਂ ਫਿਰ ਕਰਦੀਆਂ। ਜੇ ਸਾਨੂੰ ਕੋਈ ਕੰਮ ਕਹਿ ਦਈਏ ਖੜ ਜਾ ਨਾਟ ਕੱਸ ਲਈਏ, ਤੇਲ ਪਾ ਲਈਏ ਟਰੈਕਟਰ 'ਚ, ਫੇਰ ਕਰਦੇ ਆ। ਆਹੀ ਕੰਮ ਨਹੀਂ ਲੋਟ ਆਉਂਦਾ ਸਾਰੀ ਉਮਰ।